देखो पहली तो गल है कि साढ़े सत्कारयोग सिंह साहब ने साढ़े जथेदार ने जथेदार श्री अकाल तख्त साहब सीगे अज भी वो जथेदार तख्त श्री दमदमा साहब ने वो ना ही रहन कल जथेदार जदों भी कित पर फिर भी वो साड़ी सत्कार हस्ती ने क्योंकि उन्होंने नाँ के नाल सिंह साहब लग गया और मेरे वर्गा नचीज जड़ा उन्होंने उत्ते किसी तरह का सवाल नहीं ना खड़ा किया है ना खड़ा कर मैं सोच सकता है। दूसरी गल मैं सिर्फ अपन भावनावान का प्रगटावा किया कि आम करके साडे सिख समाज के अंदर सिख कौम के एक रवायत बन गई है कि जेडे जथेदार साहबान तख्तों के नियुक्त किए जाते हैं जो ग्रंथी सिंह हो जी जो प्रचारक हो आम करके चोन की जाती है तख्त साहबाना की जबकि जथेदार वास्ते यह जड़ा जरूरी नहीं कि जथेदार कथावाचक प्रचारक ज्ञानी ग्रंथी तगड़ा बुलारा जां वधिया लस्सेदार भाषण करने वाला ही होवे सगो जथेदार तां अकाली बाबा फूला सिंह की सोच से चलन वाला होना चाहिए। यह मैं गल की सी ए कोई दस दे हुण जित तक इन्होंने शायद मेरे ते तंज कसिया है कि मैं उन्होंने ग्रंथी जां प्रचारक जां ये गल कहती मैं तो आप ग्रंथी है मैं तो 13 साल की उम्र च गुरु ग्रंथ साहब सच्चे पातशाह संथ्या लै ली सी ये शायद इन्हों का उदो जन्म नहीं होया होना सिंह साहबां का बस मेरा मैं उन्होंने तो ड्यूड़ी उम्र था मैं तो पहले भी उन्होंने पैरी हाथ लाता से अज भी लाना तो गांह भी लाते रहना क्योंकि उन्होंने रुतबा बहुत व्डा मैं तो एक नमाणा सिख है। इस करके सिंह साहब पता नहीं इस पोस्ट न किस लहजे च लै गए मेरे तो कौम गुजारिश है कि सिर्फ यह नहीं गा कि पैमाना कि बहुत बड़ा कथावाचक हो प्रचारक हो तो कौम सही अगवाई दे सकता है। अकाली बाबा फूला सिंह बहुत वे प्रचारक नहीं सी बहुत वे ज्ञानी नहीं सी पर उन्होंने कौम अगवाई दी राजनीतिक भी धार्मिक भी देखो मैं पोस्ट के लिखा जिथे मैं पहले तुम गल जो कुछ दसिया मैं इस तो लिखा सगो जथेदार तो अकाली बाबा फूला सिंह की सोच से चलन वाला होना चाहिए है जो धर्म इतिहास की रोशनी परपक्ता दे नाल निडर निरपय निर्धारक होके कौम की बेहतरी कौमी हकों बेखौफ होके सिख कौम की अगवाई करे ये सिख कौम की अगवाई करनी है। ये नहीं है कि मतलब सज्जे भी खब्बे भी जिधर नू मर्जी आप रखी फ्री है सारा कुछ हाँ जी वो मैं गल की है मैं कोई जहदर साहब होर तो मैं तो पहलों भी बार बार गल कर रहा कि मैं तो उन्होंने उत्ते प्रतिक्रिया नहीं दे रहा मैं तो आपका स्पष्टीकरण दे रहा प्रतिक्रिया दी है फिर जवाब दिता है क्योंकि उस वेले भी तुसी कहा सी कि उत्थे जाना गलत किया गया वो फैसला गलत सी जथेदार साहब का। देखो जथेदार साहब होरां नूं मेरी गल च भी है मैं उस तों माफी मंगदा हां पर मैं जो सिख भावनावां ने मैं उहदी गल कीती है। जथेदार साहिब जिहड़े ने साडे सत्कारयोग सिंह साहिबान मर्यादा दे अनुसार इह किसे पतत सिख नूं सरोपा तक नहीं दे सकदे उहदे समागम च शामिल नहीं हो सकदे चाहे कोई भी होवे किसे दा भी होवे ये अमृतधारी सिख दे समागम में शामिल हो सकते हैं अमृतधारी सिख नूं सरोपा दे सकते हैं। और सब तो पहले मैं वो गल बाहर नहीं आई उस समय मैं किसी तरह का कोई सोशल मीडिया च नहीं गल की मीडिया च नहीं गल की स
ਸਿੰਘ ਸਹਿਬਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਬੇਟੇ ਦੇ ਵਿਆਹ ਤੇ ਜਾਂਦੇ ਤੇ ਉਹਨਾਂ ਦੇ ਬੇਟੇ ਦੇ ਆਨੰਦ ਕਾਰਜ ਦੀ ਅਰਦਾਸ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਰਦੇ ਨੇ ਜਿਹੜਾ ਕਿ ਪਤਤ ਹੈ। ਹੁਣ ਤੁਸੀਂ ਦੱਸੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੋਣ ਤੇ ਸਿਰਫ ਇਸ ਕਰਕੇ ਕਿ ਉਹ ਮੁੱਖ ਮੰਤਰੀ ਦਾ ਮੁੰਡਾ ਹੈ ਕਿ ਮੈਂ ਉਹਦੀ ਅਰਦਾਸ ਕਰੂੰਗਾ? ਇਹ ਜਿਹੜੀ ਜਿਹੜਾ ਆ ਜਥੇਦਾਰ ਭਾਵੇਂ ਅਗਲੇ ਬਣੇ ਕੋਈ ਵੀ ਹੋਵੇ ਚਾਹੇ ਵੱਡੇ ਤੋਂ ਵੱਡਾ ਫੰਨੇ ਖਾਂ ਵੀ ਹੋਵੇ ਗੱਲ ਮਰਿਆਦਾ ਦੀ ਆ ਉਹ ਲਾਗੂ ਹੋਣੀ ਚਾਹੀਦੀ ਹੈ। ਮੈਂ ਫਿਰ ਗੱਲ ਕੀਤੀ ਸੀ ਜਥੇਦਾਰ ਹੁਣ ਮੈਂ ਦੱਸ ਹੀ ਦੇਵਾਂ ਗੁਰਜੋਤ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਕਿ ਕੋਈ ਵੀ ਸਿੱਖ ਜਿਹਦਾ ਆਨੰਦ ਕਾਰਜ ਹੋਣਾ ਆ ਉਹ ਗੁਰਦੁਆਰਾ ਸਾਹਿਬ ਹੋਊਗਾ ਘਰ ਦੇ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਰੂਪ ਨਹੀਂ ਲਿਆ ਸਕਦਾ। ਪਰ ਸਾਡੇ ਮੁੱਖ ਮੰਤਰੀ ਸਤਿ ਭਗਵੰਤ ਸਿੰਘ ਮਾਨ ਹੋਰਾਂ ਨੇ ਜਦੋਂ ਦੂਸਰੀ ਵਾਰੀ ਆਨੰਦ ਕਾਰਜ ਹੋਇਆ ਆ ਉਹਨਾਂ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਆਪਦੇ ਮੁੱਖ ਮੰਤਰੀ ਨਿਵਾਸ ਤੇ ਗੁਰੂ ਮਹਾਰਾਜ ਦਾ ਸਰੂਪ ਲਿਆਂਦਾ ਜਿੱਥੇ ਮੇਰਾ ਕਰਕੇ ਤੁਹਾਨੂੰ ਵੀ ਪਤਾ ਹੈ ਸਾਰੀ ਦੁਨੀਆਂ ਨੂੰ ਪਤਾ ਸ਼ਰਾਬ ਵੀ ਵਾਧੂ ਹੋਣੀ ਹੈ ਅੰਦਰਲੇ ਪਾਸੇ। ਫਿਰ ਮੈਂ ਇਸ ਤੋਂ ਇਲਾਵਾ ਗੱਲ ਕੀਤੀ ਇੱਕ ਅਦਾਰਾ ਆਇਆ ਜਿਹਦੇ ਵਿਰੁੱਧ 2004 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਾਰੀ ਹੋਇਆ ਮੈਂ ਦੱਸ ਹੀ ਦੇਣਾ ਸਪੋਕਸਮੈਨ ਤੇ ਮੈਂ ਜਥੇਦਾਰ ਸਾਹਿਬ ਹੋਰਾਂ ਨੂੰ ਕਿਹਾ ਕਿ ਮੈਥੋਂ ਵੀ ਗਲਤੀ ਹੋਈ ਆ ਮੈਂ ਵੀ ਸਪੋਕਸਮੈਨ ਨੂੰ ਜਿਹੜੀਆਂ ਇੰਟਰਵਿਊ ਦਿੰਦਾ ਰਿਹਾ ਹਾਂ ਜਾਂ ਆਪਦੀਆਂ ਪ੍ਰਕਾਸ਼ਨਾਵਾਂ ਮੇਰੀਆਂ ਹੁੰਦੀਆਂ ਰਹੀਆਂ ਨੇ ਤੇ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਜਿਹੜਾ ਸੰਬੰਧ ਉਹਨਾਂ ਦੇ ਨਾਲ ਬਣਿਆ ਜੇ ਮੈਥੋਂ ਅਵੱਗਿਆ ਹੋਈ ਹੈ ਮੈਨੂੰ ਧਾਰਮਿਕ ਪਰੰਪਰਾਵਾਂ ਦੇ ਮੁਤਾਬਕ ਜਿਹੜੀ ਆ ਮੇਰੇ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਮੈਂ ਆਪਦੇ ਗਿਆਤ ਵਿੱਚ ਆਪਦੀ ਜਾਣਕਾਰੀ ਵਿੱਚ ਲਿਆਉਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਇਸ ਗਣਾਹ ਦਾ ਭਾਗੀਦਾਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆਖਾ ਉਹਨਾਂ ਨੇ ਵੀ ਜਿਹੜੀਆਂ ਨੇ ਸਪੋਕਸਮੈਨ ਅਦਾਰੇ ਨੂੰ ਇੰਟਰਵਿਊ ਦਿੱਤੀਆਂ ਨੇ। ਇਸ ਤੋਂ ਇਲਾਵਾ ਮੈਂ ਕਿਹਾ ਕਿ ਵੱਖ ਵੱਖ ਹੋਰ ਸਿੱਖਾਂ ਅਸਿੱਖ ਆਗੂਆਂ ਨੇ ਵੀ ਇਸ ਹੁਕਮਨਾਮੇ ਦੀ ਉਲੰਘਣਾ ਕੀਤੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਅਗਲੇ ਬੰਨੇ ਚਿੱਠੀ ਦਾ ਜਵਾਬ ਆ ਗਿਆ 15ਵੀਂ ਦਿਨੀ ਕੋਈ ਉਹਦੇ ਚ ਦਰਜ ਨਹੀਂ ਵੀ ਤੁਸੀਂ ਚਿੱਠੀ ਕਾਹਦੇ ਵਾਸਤੇ ਲਿਖੀ ਕਿਉਂ ਲਿਖੀ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਤੁਸੀਂ ਬਹੁਤ ਸਿੱਖ ਪਰੰਪਰਾਵਾਂ ਦੀ ਗੱਲ ਕੀਤੀ ਹੈ ਤੇ ਤੁਹਾਡੇ ਤੋਂ ਅੱਗੇ ਵੀ ਆਸ ਕਰਦੇ ਆ ਕਿ ਤੁਸੀਂ ਇਸੇ ਤਰ੍ਹਾਂ ਜਿਹੜਾ ਆ ਚੜ੍ਹਦੀ ਕਲਾ ਦੇ ਨਾਲ ਸਿੱਖ ਮਰਿਆਦਾ ਤੇ ਕਾਇਮ ਰਹੋਗੇ। ਮੈਂ ਜਿਹੜੀ ਗੱਲ ਕੀਤੀ ਉਹ ਹਾਂਜੀ ਮਤਲਬ ਉਸ ਪਾਸੇ ਗੱਲ ਆਈ ਨੀ ਹੁਕਮਨਾਮਾ ਲਾਗੂ ਹੋਇਆ ਹੀ ਨਹੀਂ ਜਿਹਨੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਉਹਦੇ ਤੇ ਕਾਰਵਾਈ ਨਹੀਂ ਹੋਈ ਜਿਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਰੂਪ ਲੈਣ ਦਾ ਮੈਂ ਇਹ ਗੱਲਾਂ ਅੰਦਰ ਖਾਤੇ ਓਪਨਲੀ ਨਹੀਂ ਪਰ ਹੁਣ ਜਦੋਂ ਮੈਂ ਦੇਖਿਆ ਕਿ ਮੇਰਾ ਸਾਥੀ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਮੇਰਾ ਛੋਟਾ ਭਰਾ ਆ ਸਾਰੀ ਕੌਮ ਦਾ ਕਿਸੇ ਦਾ ਬੱਚਾ ਆਇਆ ਕਿਸੇ ਦਾ ਭਰਾ ਆਇਆ ਪਰ ਮੇਰਾ ਵਾਕਿਆ ਭਰਾ ਆਇਆ ਮੈਥੋਂ ਨਹੀਂ ਵੇਖਿਆ ਜਾਂਦਾ ਉਹਦਾ ਦਰਦ 29 ਸਾਲ ਤੋਂ ਜੇਲ੍ਹ 'ਚ ਬੈਠਾ ਆ ਫਾਈਲ ਉਹਦੀ ਰਿਹਾਈ ਦੀ ਬਣ ਕੇ ਤਿਆਰ ਪਈ ਹੈ ਮੈਂਟਲੀ ਅਪਸੈਟ ਹੈ ਉਹਦੇ ਘਰੋਂ ਬੀਬੀ ਜਿਹੜੀ ਤਿੰਨ ਮਹੀਨੇ ਵਿਆਹ ਨੂੰ ਹੋਏ ਸੀਗੇ ਸਾਡੀ ਗੁੱਡੀ ਜਿਹੜੀ ਨਵਨੀਤ ਕੌਰ ਹੈ ਉਹਦਾ ਨਹੀਂ ਵੇਖਿਆ ਜਾਂਦਾ ਹਾਂਜੀ ਕਿਉਂਕਿ ਅਸੀਂ ਉਸ ਦਰਦ 'ਚੋਂ ਲੰਘੇ ਹੈ ਤੇ ਤੁਸੀਂ ਉਹਨਾਂ ਦੀਆਂ ਜਾ ਕੇ ਖੁਸ਼ੀਆਂ 'ਚ ਸ਼ਾਮਿਲ ਹੋਵੋ ਜਿਹੜੇ ਲੋਕ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਰੋਕ ਕੇ ਬੈਠੇ ਹੋਣ ਮੈਂ ਕਿਵੇਂ ਬਰਦਾਸ਼ਤ ਕਰ ਲਾਂ ਜੀ।